ਹਾਂ ਮੈਂ ਬਾਰ ਬਾਰ ਨਾ ਕਿਰਨ ਜੋਤ ਬੋਲ ਰਿਹਾ ਸੀ ਮੈਡਮ ਜੀਵਨ ਜੋਤ ਜੀ ਮੈਂ ਮਾਫੀ ਦਾ ਕਿਹਨਾਂ ਦਾ ਜਾ ਚੁੱਕਾ ਇਸ ਕਰਕੇ ਮੈਡਮ ਜੀਵਨ ਜੋਤ ਜੀ ਪਿੰਡ ਘੁਰਕਾ ਤੇ ਗਿੱਦੜਭੈਣੀ ਦੇ ਨਿਵਾਸੀਓ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਬੁਲਾਇਆ ਤੇ ਇਮਾਨ ਦਿੱਤਾ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਸਕੀਏ ਤੇ ਸਾਡੇ ਨਾਲ ਡਰਾਮਾ ਮੰਡਲੀ ਵੀ ਆਈ ਹੈ ਜਿਹੜੀ ਬਾਅਦ ਵਿੱਚ ਤੁਹਾਨੂੰ ਗ੍ਰਾਮ ਸਭਾ ਦਾ ਡਰਾਮਾ ਦਿਖਾਊਗੀ ਤੀਰਥ ਜੀ ਚਿੜਕ ਤੋਂ ਇਹ ਸ਼ਹੀਦ ਭਗਤ ਸਿੰਘ ਕਲਾ ਮੰਚ ਟੀਮ ਲੈ ਕੇ ਆਈ ਹੈ ਤਾਂ ਅੱਜ ਮੈਂ ਤੁਹਾਡੇ ਕੋਲ ਥੋੜ੍ਹਾ ਜਿਹਾ ਲੇਟ ਪਹੁੰਚੀ ਹਾਂ ਕਿਉਂ ਪਹੁੰਚੀ ਹੈ ਕਿਉਂਕਿ ਅੱਜ ਦੋ ਜਗ੍ਹਾ 'ਤੇ ਗ੍ਰਾਮ ਸਭਾ ਮੀਟਿੰਗਾਂ ਸੀ ਜਿਹਨਾਂ ਦੇ ਵਿੱਚ ਅਸੀਂ ਜਾਣਾ ਸੀ ਅਤੇ ਦੋਵਾਂ ਦਾ ਆਪਸ ਵਿੱਚ ਵਕਫਾ ਵੀ ਦੂਰ ਦੂਰ ਸੀ ਇੱਕ ਮੀਟਿੰਗ ਸਾਡੀ ਜੰਡ ਵਾਲਾ ਚੜਤ ਸਿੰਘ ਸੀ ਜਿਹੜੇ ਮਲੋਟ ਕੋਲ ਆ ਅਤੇ ਫਿਰ ਉਹ ਮਲੋਟ ਦੀ ਮੀਟਿੰਗ ਤੋਂ ਬਾਅਦ ਮੈਂ ਤੁਹਾਡੇ ਕੋਲ ਇੱਥੇ ਪਹੁੰਚੀ ਹਾਂ ਤਾਂ ਇਹ ਜਿਹੜਾ ਤਜਰਬਾ ਹੋਇਆ ਸਾਨੂੰ ਅੱਜ ਉਹ ਇੱਕ ਹੋਰ ਵੀ ਨਵੀਂ ਤਰ੍ਹਾਂ ਦਾ ਹੋ ਗਿਆ ਕਿ ਅਸੀਂ ਜਦੋਂ ਆ ਰਹੇ ਸੀ ਤਾਂ ਸਾਡੇ ਕੋਲ ਇੱਕ ਫੋਨ ਆਇਆ ਇੱਕ ਸਰਪੰਚ ਸਾਹਿਬ ਦਾ ਕਹਿੰਦੇ ਵੀ ਮੈਡਮ ਸਾਨੂੰ ਪਤਾ ਲੱਗਿਆ ਵੀ ਤੁਸੀਂ ਗ੍ਰਾਮ ਸਭਾ ਬਾਰੇ ਦੱਸਦੇ ਹੋ ਮੈਂ ਕਿਹਾ ਜੀ ਹਾਂ ਦੱਸਦੇ ਹਾਂ ਕਹਿੰਦੇ ਵੀ ਸਾਨੂੰ ਦੱਸੋ ਮੈਂ ਕਿਹਾ ਤੁਹਾਨੂੰ ਅਸੀਂ ਅਮਲੀ ਤਜਰਬਾ ਵਿਖਾ ਦਈਏ ਕਹਿੰਦੇ ਵੀ ਹਾਂ ਮੈਂ ਕਿਹਾ ਚੱਲੋ ਮੇਰੇ ਗਾਂ ਆਓ ਤੁਸੀਂ ਅਤੇ ਜੇ ਤੁਹਾਡੇ ਕੋਲ ਗੱਡੀ ਚਲਾਉਣ ਵਾਲਾ ਬੰਦਾ ਹੈ ਤਾਂ ਅਸੀਂ ਦੋ ਥਾਵਾਂ 'ਤੇ ਜਾਣਾ ਅਤੇ ਗੱਡੀ ਵਿੱਚ ਚਲਾ ਦਿਆ ਜੀ ਕਹਿੰਦੇ ਠੀਕ ਹੈ ਅਸੀਂ ਉਹਨਾਂ ਨੂੰ ਨਾਲ ਲਿਆ ਅਤੇ ਅਸੀਂ ਡਰਾਮਾ ਟੀਮ ਤੋਂ ਥੋੜ੍ਹਾ ਜਿਹਾ ਪਹਿਲਾਂ ਨਿਕਲ ਗਏ ਸੁਬਹਾ ਅਤੇ ਮਲੋਟ ਦੇ ਨੇੜੇ ਪਿੰਡ ਹੈ ਇਹ ਜੰਡ ਵਾਲਾ ਚੜਤ ਸਿੰਘ ਅਸੀਂ ਉੱਥੇ ਪਹੁੰਚ ਗਏ ਮੀਟਿੰਗ ਵਿੱਚ ਰਸਤੇ ਵਿੱਚ ਅਸੀਂ ਉਹਨਾਂ ਨੂੰ ਪੰਚਾਇਤ ਐਕਟ ਦੀ ਕਾਪੀ ਦਿੱਤੀ ਉਹਨਾਂ ਦੇ ਪਿੰਡ ਦੀ ਗੱਲ ਸੁਣੀ ਉਹਨਾਂ ਨੇ ਦੱਸਿਆ ਵੀ ਮੈਨੂੰ ਪਿੰਡ ਵਾਲਿਆਂ ਨੇ ਸਰਪੰਚ ਤਾਂ ਬਣਾਤਾ ਅਸੀਂ ਪੰਚਾਂ ਵਾਲੇ ਪਾਸੇ ਕੋਈ ਖਿਆਲ ਨਹੀਂ ਕੀਤਾ ਵੀ ਪੰਚ ਖੜੇ ਕਰਨੇ ਆ ਹੁਣ ਜਿਹੜੇ ਪੰਚ ਚੁਣੇ ਗਏ ਆ ਪੰਜ ਉਹਨਾਂ ਵਿੱਚੋਂ ਦੋ ਤਾਂ ਕਹਿੰਦੇ ਆ ਵੀ ਅਸੀਂ ਮਤਿਆਂ ਨੂੰ ਸਾਈਨ ਕਰ ਦਿਆਂਗੇ ਅਤੇ ਤਿੰਨ ਕਹਿੰਦੇ ਅਸੀਂ ਨਹੀਂ ਸਾਈਨ ਕਰਨੇ ਅਤੇ ਮੈਂ ਇਹ ਤਾਂ ਦੱਸ ਰਹੀ ਹਾਂ ਵੀ ਤੁਹਾਡੇ ਪਿੰਡ ਵਿੱਚ ਵੀ ਆਹੀ ਗੱਲ ਮੈਨੂੰ ਸੁਣਨ ਨੂੰ ਮਿਲੀ ਵੀ ਦੋ ਕਹਿੰਦੇ ਵੀ ਅਸੀਂ ਸਾਈਨ ਕਰ ਦਿਆਂਗੇ ਅਤੇ ਤਿੰਨ ਅੱਜ ਆਏ ਨੇ ਅਤੇ ਅਸੀਂ ਕਿਹਾ ਵੀ ਅੱਛਾ ਵੀ ਇਹ ਤਾਂ ਮਾੜੀ ਗੱਲ ਹੈ ਤਾਂ ਮੈਂ ਕਿਹਾ ਵੀ ਤੁਸੀਂ ਐਂ ਕਰੋ ਗ੍ਰਾਮ ਸਭਾ ਦੀ ਮੀਟਿੰਗ ਸੱਦ ਲਓ ਹੁਣ ਹੀ 31 ਤੋਂ ਪਹਿਲਾਂ ਕਹਿੰਦੇ ਕਿਵੇਂ ਮੈਂ ਕਿਹਾ ਵੀ ਕਹਿੰਦੇ ਹੁਣ ਤਾਂ ਦਿਨ ਹੀ ਦੋ ਰਹਿ ਗਏ ਮੈਂ ਕਿਹਾ ਐਂ ਕਰੋ ਤੁਹਾਡੇ ਪਿੰਡ ਵਿੱਚ ਬੰਦੇ ਤਾਂ ਹੋਣਗੇ ਤੁਸੀਂ ਉਹਨਾਂ ਨੂੰ ਹੁਣੇ ਫੋਨ ਕਰੋ ਅਤੇ ਉਹਨਾਂ ਨੂੰ ਕਹੋ ਵੀ ਲੋਕਾਂ ਨਾਲ ਗੱਲ ਸ਼ੁਰੂ ਕਰਨ ਅਤੇ ਆਪਦੇ ਆਪਦੇ ਵਾਰਡ ਵਿੱਚ ਜਿਹੜੇ ਉਹਨਾਂ ਦੇ ਪੰਚ ਹੈ ਉਹਨਾਂ ਕੋਲ ਜਾਣ ਅਤੇ ਉਹਨਾਂ ਨੂੰ ਕਹਿਣ ਵੀ ਭਾਈ ਤੁਸੀਂ ਮਤਾ ਕਿਉਂ ਨਹੀਂ ਪਾਉਂਦੇ ਅਤੇ ਨਾਲ ਉਹਨਾਂ ਨੂੰ ਇਹ ਦੱਸੋ ਵੀ 31 ਤਰੀਕ ਤੱਕ ਜੇ ਅਸੀਂ ਸੋਨੀ ਦੇ ਇਜਲਾਸ ਦੇ ਮਤੇ ਪਾ ਕੇ ਭੇਜਾਂਗੇ ਤਾਂ ਸਾਡਾ ਸਾਲ ਭਰ ਦਾ ਬਜਟ ਆਊਗਾ ਜੇ ਅਸੀਂ ਖੁੰਝ ਗਏ ਤਾਂ ਫਰਵਰੀ ਦੇ ਬਜਟ ਵਿੱਚ ਸਾਡਾ ਤਾਂ ਹਿੱਸਾ ਰਹਿਣਾ ਹੀ ਨਹੀਂ ਕਿਉਂਕਿ ਅਸੀਂ ਤਾਂ ਮਤੇ ਪਾਏ ਹੀ ਨਹੀਂ ਅਸੀਂ ਤਾਂ ਮੰਗਿਆ ਹੀ ਨਹੀਂ ਵੀ ਭਾਈ ਸਾਡੇ ਪਿੰਡ ਨੂੰ ਆਹ ਡਿਵੈਲਪਮੈਂਟ ਦੀ ਲੋੜ ਹੈ ਅਤੇ ਪਿੱਛੋਂ ਰੋਂਦੇ ਰਿਹਾ ਜੇ ਫਿਰ ਨਾ ਕਿਹਾ ਜੇ ਵੀ ਦੱਸਿਆ ਨਹੀਂ ਇਹ ਤੁਸੀਂ ਪਿੰਡ ਵਿੱਚ ਗੱਲ ਪਰਚਾਰ ਦਿਓ ਉਹਨਾਂ ਨੇ ਮੇਰੇ ਆਖੇ ਲੱਗ ਕੇ ਆਪਦਾ ਦੋ ਤਿੰਨ ਬੰਦਿਆਂ ਨੂੰ ਫੋਨ ਕਰਤਾ ਉਹਨਾਂ ਨੇ ਪਿੰਡ ਦੇ ਮਹੱਲਿਆਂ ਦੇ ਵਿੱਚ ਵਾਰਡਾਂ ਦੇ ਵਿੱਚ ਇਹ ਗੱਲ ਕਹਿਣੀ ਸ਼ੁਰੂ ਕਰਤੀ ਅਤੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਤੁਸੀਂ ਪੰਚਾਇਤ ਸਕੱਤਰ ਨੂੰ ਵੀ ਫੋਨ ਕਰ ਦਿਓ ਅਤੇ ਜੇ ਮੀਟਿੰਗ ਰੱਖਣੀ ਹੈ ਤਾਂ ਤਰੀਕ ਤੈਅ ਕਰ ਦਿਓ ਉਹਨਾਂ ਨੇ ਪੰਚਾਇਤ ਸਕੱਤਰ ਨੂੰ ਫੋਨ ਕਰਤਾ ਵੀ ਭਾਈ 31 ਤਰੀਕ ਨੂੰ ਮੀਟਿੰਗ ਰੱਖਣੀ ਹੈ ਗ੍ਰਾਮ ਸਭਾ ਦੀ ਅਤੇ ਗ੍ਰਾਮ ਸਭਾ ਦੀ ਮੀਟਿੰਗ ਵਾਸਤੇ ਤੁਸੀਂ ਆਓ ਉਹ ਕਹਿੰਦਾ ਮੈਂ ਗੱਲ ਕਰਕੇ ਦੱਸਦਾ ਜਿਵੇਂ ਹੀ ਪੰਚਾਇਤ ਸਕੱਤਰ ਨੂੰ ਪਤਾ ਲੱਗਿਆ ਵੀ ਇਹ ਗ੍ਰਾਮ ਸਭਾ ਦੀ ਮੀਟਿੰਗ ਦੀ ਗੱਲ ਕਰਦਾ ਪਿਆ ਸਰਪੰਚ ਤੇ ਉਧਰੋਂ ਪੰਚਾਂ ਨੂੰ ਮਹੱਲੇ ਵਾਲਿਆਂ ਨੇ ਕਿਹਾ ਜਾ ਕੇ ਤੇ ਵਿਚਾਲੇ ਟਾਈਮ ਪਤਾ ਕਿੰਨਾ ਸੀ ਇਹ ਗੱਲ ਅਸੀਂ ਸ਼ੁਰੂ ਕੀਤੀ ਕੋਟਕਪੂਰੇ ਤੋਂ ਤੇ ਕੋਟਕਪੂਰੇ ਤੋਂ ਮਲੋਟ ਅਸੀਂ ਪਹੁੰਚ ਗਏ 1.5 ਘੰਟੇ ਵਿੱਚ ਤੇ ਉੱਥੇ ਅਸੀਂ ਰੁਕੇ 1.25 ਘੰਟਾ ਇਹਨਾਂ 2 ਘੰਟਿਆਂ ਦੇ ਵਿੱਚ ਸਾਰੀ ਮਸ਼ੀਨਰੀ ਇੰਨੀ ਤੇਜ਼ੀ ਨਾਲ ਘੁੱਕ ਗਈ ਵੀ ਉਹਨਾਂ ਦੀ ਮੀਟਿੰਗ ਅੱਜ ਹੀ ਹੋ ਗਈ ਕਮਾਲ ਹੀ ਹੋ ਗਈ ਉੱਧਰੋਂ ਪੰਚਾਇਤ ਸਕੱਤਰ ਨੇ ਮਤਲਬ ਉੱਧਰੋਂ ਗੱਲ ਕਰਕੇ ਉਹਨਾਂ ਨੇ ਕਿਹਾ ਵੀ ਉਹ ਵੱਡਾ ਬਖੇੜਾ ਨਾ ਹੋ ਜਾਏ ਵੀ ਜੇ ਇੰਨੀਆਂ ਗੱਲਾਂ ਕਰੀ ਜਾਂਦੇ ਜਾਣਕਾਰੀ ਵਾਲੀਆਂ ਵੀ ਅੱਜ ਹੀ ਕਰਵਾ ਦਿਓ ਉੱਧਰੋਂ ਉਹ ਜਿਹੜੇ ਪੰਚ ਸੀ ਉਹ ਮੰਨ ਗਏ ਜਦੋਂ ਲੋਕਾਂ ਨੇ ਕਿਹਾ ਤੇ ਉਹ ਕਹਿੰਦੇ ਵੀ ਜੀ ਉਹਨਾਂ ਨੇ ਅੱਜ ਇੱਥੇ ਆਉਣਾ ਸੀ ਮੇਰੇ ਨਾਲ ਤੇ ਉਹ ਮੈਨੂੰ ਕਹਿੰਦੇ ਵੀ ਮੈਡਮ ਸਾਡੇ ਪਿੰਡ ਤਾਂ ਉਹ ਮੰਨ ਗਏ ਤੇ ਉਹਨਾਂ ਨੇ ਇਕੱਠ ਕਰ ਲਿਆ ਉਹ ਹੁਣ ਮੈਨੂੰ ਸੱਦੀ ਜਾਂਦੇ ਮੈਂ ਕੀ ਕਰਾਂ ਮੈਂ ਕਿਹਾ ਤੁਸੀਂ ਆਪਦੇ ਪਿੰਡ ਨੂੰ ਪਹਿਲ ਦਿਓ ਤੇ ਉਹ ਸਾਡੇ ਨਾਲ ਮਲੋਟ ਤੋਂ ਮੁੜ ਗਏ ਬੱਸ ਚੜ੍ਹ ਕੇ ਤੇ ਅਸੀਂ ਇੱਧਰ ਆ ਗਏ ਆਹ ਕਮਾਲ ਹੈ ਜਾਣਕਾਰੀ ਦਾ
ਠੀਕ ਹੈ ਤਾਂ ਹੁਣ ਇਹ ਜਾਣਕਾਰੀ ਮੈਂ ਤੁਹਾਨੂੰ ਦੇ ਦਿੰਦੀ ਹਾਂ ਵੀ ਤੁਸੀਂ ਇੱਥੇ ਬੈਠੇ ਹੋ ਜਿਨ੍ਹਾਂ ਨੇ ਪੰਚਾਂ ਨੂੰ ਵੋਟਾਂ ਪਾਈਆਂ ਉਹ ਵਾਰਡ ਦੇ ਬੰਦੇ ਬੈਠੇ ਹੋਣਗੇ ਨਾ ਹੱਥ ਖੜੇ ਕਰੋ ਕਿੰਨਾ ਕਿੰਨਾ ਦੇ ਵਾਰਡ ਦੇ ਬੰਦੇ ਨਹੀਂ ਆਏ ਕਿਹੜੇ ਕਿਹੜੇ ਵਾਰਡ ਵਾਲੇ ਬੰਦੇ ਇੱਥੇ ਬੈਠੇ ਆ ਜਿਨ੍ਹਾਂ ਦੇ ਪੰਚ ਨਹੀਂ ਆਏ ਤੁਸੀਂ ਵੋਟਾਂ ਪਾਈਆਂ ਸੀ ਨਾ ਉਹਨਾਂ ਨੂੰ ਕਹੋਗੇ ਉਹਨਾਂ ਨੂੰ ਜਾ ਕੇ ਬਈ ਤੁਸੀਂ ਕਿਉਂ ਨਹੀਂ ਆਏ ਮੀਟਿੰਗ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਹੀ ਪੁੱਛ ਲਾ ਵੀ ਹਿੰਮਤ ਕਰੋਗੇ ਜਾ ਕੇ ਉਹਨੂੰ ਕਹਿਣ ਦੀ ਵੀ ਭਾਈ ਤੈਨੂੰ ਅਸੀਂ ਪੰਚ ਚੁਣਿਆ ਸੀ ਆਪਦੇ ਵਾਰਡ ਦਾ ਵੋਟਾਂ ਪਾਈਆਂ ਸੀ ਵੀ ਪਰ ਤੂੰ ਮੀਟਿੰਗ ਵਿੱਚ ਕਿਉਂ ਨਹੀਂ ਆਇਆ ਕਿੰਨੇ ਲੋਕ ਹਿੰਮਤ ਕਰੋਗੇ ਤੁਹਾਡੇ ਚੋਂ ਹੱਥ ਖੜੇ ਕਰੋ ਜਿਹੜੇ ਹਿੰਮਤ ਕਰੋਗੇ ਚਲੋ ਲੇਡੀਜ਼ ਨੂੰ ਵੀ ਕਹਿਣਾ ਜੇ ਉਹ ਖੜੀਆਂ ਹੋਈਆਂ ਤਾਂ ਉਹਨੂੰ ਵੀ ਆਉਣਾ ਚਾਹੀਦਾ ਸੀ ਹਾਂ ਸਰਪੰਚ ਵੀ ਲੇਡੀਜ਼ ਹੈ ਉਹ ਵੀ ਨਹੀਂ ਆਏ ਤਾਂ ਚਲੋ ਭਾਵੇਂ ਸਰਪੰਚ ਹੈ ਭਾਵੇਂ ਪੰਚ ਹੈ ਤੁਸੀਂ ਉਹਨਾਂ ਨੂੰ ਵੋਟਾਂ ਪਾਈਆਂ ਤੁਸੀਂ ਕਹਿਣ ਦੇ ਹੱਕਦਾਰ ਹੋ ਗਰੁੱਪ ਬਣਾਓ ਆਪਦੇ ਆਪਦੇ ਵਾਰਡ ਦਾ ਉਹਨਾਂ ਦੇ ਘਰੇ ਜਾਓ ਉਹਨਾਂ ਨੂੰ ਕਹੋ ਵੀ ਜੇ ਤੁਸੀਂ ਕਿਉਂ ਨਹੀਂ ਆਏ ਦੂਸਰੀ ਗੱਲ ਇਹ ਜਿਹੜੀ ਜਾਣਕਾਰੀ ਸ਼ਾਇਦ ਤੁਹਾਡੇ ਪਿੰਡ ਦੇ ਪੰਚਾਂ ਸਰਪੰਚਾਂ ਨੂੰ ਵੀ ਨਹੀਂ ਹੈਗੀ ਕਿ ਸੋਨੀ ਦੇ ਇਜਲਾਸ ਦੀ ਮਹੱਤਤਾ ਕੀ ਹੈ ਸੋਨੀ ਦੇ ਇਜਲਾਸ ਦੀ ਮਹੱਤਤਾ ਇਹ ਹੈ ਕਿ ਅਸੀਂ ਇੱਕ ਸਾਲ ਦੀ ਪਿੰਡ ਦੇ ਕੰਮਾਂ ਦੀ ਪਲਾਨਿੰਗ ਅੱਜ ਦੇ ਦਿਨ ਕਰਨੀ ਹੁੰਦੀ ਹੈ ਤੇ ਉਹਦੇ ਵਿੱਚ ਪੂਰੇ ਸਾਲ ਦੇ ਕੰਮਾਂ ਦਾ ਲੇਖਾ ਜੋਖਾ ਕਰਕੇ ਉਹਦੇ ਚ ਮਤੇ ਪਾ ਕੇ ਤੇ ਪੈਸੇ ਮਨਜ਼ੂਰ ਕਰਾਉਣੇ ਹੁੰਦੇ ਆ ਫਰਵਰੀ ਦੇ ਬਜਟ ਵਿੱਚ ਸਰਕਾਰ ਕੋਲੋਂ ਤੇ ਜੇ ਅਸੀਂ ਨੀ ਆਪਦਾ ਕੰਮ ਕੀਤਾ ਤੇ ਫਰਵਰੀ ਦੇ ਬਜਟ ਚ ਪੈਸੇ ਕਿਵੇਂ ਮਨਜ਼ੂਰ ਹੋਣਗੇ ਕਸੂਰ ਕਿਹਦਾ ਹੋਇਆ ਪਿੰਡ ਦਾ ਹੋਇਆ ਨਾ ਪਿੰਡ ਦੇ ਚੁਣੇ ਨੁਮਾਇੰਦਿਆਂ ਦਾ ਹੋਇਆ ਹੈ ਤਾਂ ਅੱਜ ਇਜਲਾਸ ਤਾਂ ਤੁਹਾਡਾ ਗਿਆ ਹੋ ਕਿਉਂਕਿ ਮੈਨੂੰ ਪਤਾ ਲੱਗਿਆ ਵੀ ਪਿੰਡ ਬੜੇ ਛੋਟੇ ਆ ਤੇ ਵੋਟਾਂ ਥੋੜੀਆਂ ਜਿਹੀਆਂ ਤੇ 20% ਬੰਦੇ ਤੁਸੀਂ ਬੈਠੇ ਹੋ ਸ਼ਾਇਦ ਤੇ ਜੇ ਤੁਸੀਂ 20% ਬੈਠੇ ਹੋ ਤਾਂ ਤੁਸੀਂ ਤਾਂ ਅੱਜ ਹੀ ਰਜਿਸਟਰ ਚ ਦਸਖਤ ਮਾਰ ਦਿਓ ਆਪਦੇ ਤੇ ਉਹਨਾਂ ਨੂੰ ਕਹੋ ਵੀ ਕਰੋ ਇੱਥੇ ਦਸਖਤ ਬੰਦਿਆਂ ਵਾਂਗੂ ਆਹ ਮਤੇ ਆ ਕੰਮ ਦੇ ਇਹਨਾਂ ਨੂੰ ਪਾਓ ਹੁਣ ਮੈਂ ਥੋੜੀ ਜਿਹੀ ਗੱਲ ਕਰਕੇ ਪੁੱਛਿਆ ਵੀ ਭਾਈ ਤੁਹਾਡੇ ਕੰਮ ਕੀ ਹੋਣ ਵਾਲੇ ਆ ਪਿੰਡ ਦੇ ਤਾਂ ਮੈਨੂੰ ਪਤਾ ਲੱਗਿਆ ਵੀ ਪਾਣੀ ਦੀ ਸਮੱਸਿਆ ਪੀਣ ਵਾਲੇ ਪਾਣੀ ਹੈ ਨੀ ਚੱਜ ਦਾ ਖੇਤੀ ਵਾਸਤੇ ਪਾਣੀ ਹੈ ਨੀ ਚੱਜ ਦਾ ਤਾਂ ਨਹਿਰੀ ਪਾਣੀ ਦੀ ਮੰਗ ਕਰੋ ਪੀਣ ਵਾਲੇ ਪਾਣੀ ਦੀ ਮੰਗ ਕਰੋ ਫਿਰ ਪਤਾ ਲੱਗਿਆ ਵੀ ਤੁਹਾਡਾ ਪੰਚਾਇਤ ਘਰ ਤਾਂ ਬਣਿਆ ਹੋਇਆ ਪਰ ਉੱਥੇ ਕਬਜ਼ਾ ਹੋਇਆ ਹੋਇਆ ਹੈ ਉਹ ਕਬਜ਼ਾ ਛੁਡਾਉਣ ਦੀ ਮੰਗ ਕਰੋ ਖਾਲੀ ਕਰਾਓ ਉਹ ਠੀਕ ਹੈ ਨਾ ਟੈਂਕੀ ਬਣੀ ਹੋਈ ਵਾਟਰ ਵਰਕਸ ਦੀ ਉਹ ਚਾਲੂ ਹੀ ਨਹੀਂ ਹੋਈ ਉਹਦੀ ਮੰਗ ਕਰੋ ਵੀ ਆਹ ਖੜਾ ਤਾਂ ਕਰਤਾ ਤੁਸੀਂ ਇੰਨੇ ਪੈਸੇ ਲਾ ਕੇ ਟੈਂਕੀ ਤੇ ਹੁਣ ਪਾਣੀ ਵੀ ਤਾਂ ਦੇ ਦਿਓ ਪਿੰਡਾਂ ਨੂੰ ਪੀਣ ਵਾਲੇ ਤੇ ਘਰਾਂ ਚ ਠੀਕ ਹੈ ਨਾ ਸਕੂਲ ਦਾ ਕਿੰਨਾ ਮਾੜਾ ਹਾਲ ਹੈ ਆਹ ਵੇਖੋ ਇਹਦੇ ਵਿੱਚ ਬੂਟੇ ਲੱਗਣੇ ਚਾਹੀਦੇ ਸਾਰਾ ਪਿੰਡ ਤਹੀਆ ਕਰ ਲਓ ਵੀ ਬਾਬਾ ਨਾਨਕ ਦਾ 550 ਜਨਮ ਦਿਨ ਆਉਣ ਵਾਲਾ ਆਹ ਇੱਥੇ ਹੀ ਜੇ ਤੁਸੀਂ ਲਾ ਦਿਓਗੇ ਤਾਂ ਇੱਥੇ ਹੀ ਲੱਗ ਜਾਣਗੇ ਬਾਬਾ ਸਾਰੇ ਇੱਥੇ ਤੁਸੀਂ ਕਿਆਰੀਆਂ ਬਣਵਾ ਦਿਓ ਬੱਚਿਆਂ ਨੂੰ ਵੀ ਨਾਲ ਐਜੂਕੇਟ ਕਰੋ